ਗੁੱਡਾ ਰੈਡੀ ਕੀਤਾ ਜੇ, ਇੱਕ 10 ਫੁੱਟ ਲੰਬਾ 7 ਫੁੱਟ ਚੌੜਾ ਬ੍ਰਾਜ਼ੀਲੀਅਨ ਗੁੱਡਾ। ਅਤੇ ਇਹਦੇ ਉੱਪਰ ਮੈਂ ਕਿਸਾਨਾਂ ਦੇ ਹੱਕ ਵਿੱਚ ਇੱਕ ਟਰੈਕਟਰ ਬਣਾਇਆ ਹੋਇਆ ਹੈ ਅਤੇ ਸਾਈਡਾਂ 'ਤੇ 2 ਕਣਕ ਦੇ ਸਿੱਟੇ ਬਣਾਏ ਹੋਏ ਆ ਅਤੇ ਉੱਪਰ ਲਿਖਿਆ ਹੋਇਆ ਵੀ ਸਪੋਰਟ ਆਰ ਫਾਰਮਰਸ। ਜਿਵੇਂ ਛੋਟੀ ਜਿਹੀ ਪਤੰਗ ਕਿੱਡੇ ਵੱਡੇ ਡਰੋਨ ਸੁੱਟ ਸਕਦੀ, ਅਤੇ ਇੱਕ ਵੱਡਾ ਗੁੱਡਾ ਤੁਸੀਂ ਆਪੇ ਹਿਸਾਬ ਲਾਓ ਕਿੰਨੇ ਡਰੋਨਾਂ ਨੂੰ ਸੁੱਟ ਸਕਦਾ ਹੈ। ਇਹਨੂੰ ਬਣਾਉਣ ਲੱਗੇ ਮੈਨੂੰ ਘੱਟੋ ਘੱਟ 3 ਦਿਨ ਦਾ ਸਮਾਂ ਲੱਗ ਗਿਆ ਹੈ। ਸਾਡੀ ਤਾਂ ਕੋਈ ਜ਼ਮੀਨ ਨਹੀਂ ਹੈਗੀ, ਅਸੀਂ ਕਿਰਾਏ ਦੇ ਮਕਾਨ 'ਤੇ ਰਹਿੰਦੇ ਹਾਂ, ਪਰ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ, ਅਤੇ ਇਸੇ ਕਰਕੇ ਮੈਂ ਗੁੱਡਾ ਬਣਾਇਆ ਹੈ। ਅਤੇ ਮੇਰਾ ਨਾਮ ਲਖਨ ਅੰਬਰਸਰੀਆ ਭਾਅ ਜੀ। ਮੈਂ ਅੱਜ ਗੁੱਡਾ ਰੈਡੀ ਕੀਤਾ ਜੇ, ਇੱਕ 10 ਫੁੱਟ ਲੰਬਾ 7 ਫੁੱਟ ਚੌੜਾ ਬ੍ਰਾਜ਼ੀਲੀਅਨ ਗੁੱਡਾ। ਅਤੇ ਇਹਦੇ ਉੱਪਰ ਮੈਂ ਕਿਸਾਨਾਂ ਦੇ ਹੱਕ ਵਿੱਚ ਇੱਕ ਟਰੈਕਟਰ ਬਣਾਇਆ ਹੋਇਆ ਹੈ ਅਤੇ ਸਾਈਡਾਂ 'ਤੇ 2 ਕਣਕ ਦੇ ਸਿੱਟੇ ਬਣਾਏ ਹੋਏ ਆ ਅਤੇ ਉੱਪਰ ਲਿਖਿਆ ਹੋਇਆ ਵੀ ਸਪੋਰਟ ਆਰ ਫਾਰਮਰਸ। ਕਿਉਂ ਬਣਾਇਆ? ਇਹ ਮੈਂ ਇਸ ਕਰਕੇ ਬਣਾਇਆ ਕਿ ਤੁਸੀਂ ਦੇਖ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਧਰਨਾ ਚੱਲਦਾ ਪਿਆ ਹੈ ਸ਼ੰਭੂ ਬਾਰਡਰ 'ਤੇ, ਤਾਂ ਉੱਥੇ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰਨ ਵਾਸਤੇ ਬਣਾਇਆ ਹੋਇਆ ਹੈ। ਅਤੇ ਨਾਲੇ ਇਸ ਕਰਕੇ ਬਣਾਇਆ ਹੋਇਆ ਕਿਉਂਕਿ ਤੁਸੀਂ ਦੇਖਿਆ ਹੋਣਾ ਥੋੜ੍ਹੇ ਕੁ ਦਿਨ ਪਹਿਲਾਂ ਉੱਥੇ ਇੱਕ ਡਰੋਨ ਨੂੰ ਛੋਟੀ ਜਿਹੀ ਪਤੰਗ ਦੁਆਰਾ ਸੁੱਟਿਆ ਗਿਆ ਸੀ, ਅਤੇ ਇਸੇ ਕਰਕੇ ਮੈਂ ਇੱਕ ਵੱਡਾ ਗੁੱਡਾ ਤਿਆਰ ਕੀਤਾ ਹੈ ਕਿ ਜਿਵੇਂ ਛੋਟੀ ਜਿਹੀ ਪਤੰਗ ਕਿੱਡੇ ਵੱਡੇ ਡਰੋਨ ਨੂੰ ਸੁੱਟ ਸਕਦੀ, ਅਤੇ ਇੱਕ ਵੱਡਾ ਗੁੱਡਾ ਤੁਸੀਂ ਆਪੇ ਹਿਸਾਬ ਲਾਓ ਕਿੰਨੇ ਡਰੋਨਾਂ ਨੂੰ ਸੁੱਟ ਸਕਦਾ ਹੈ। ਕਿੰਨੇ ਫੁੱਟ ਚੌੜਾਈ ਲੰਬਾਈ? ਇਹ 10 ਫੁੱਟ ਲੰਬਾ ਹੈਗਾ ਜੀ, ਲੰਬਾ, ਅਤੇ 7 ਫੁੱਟ ਹੈਗਾ ਚੌੜਾ। ਕਿੰਨਾ ਟਾਈਮ ਲੱਗਾ? ਇਹਨੂੰ ਬਣਾਉਣ ਲੱਗੇ ਮੈਨੂੰ ਘੱਟੋ ਘੱਟ 3 ਦਿਨ ਦਾ ਸਮਾਂ ਲੱਗ ਗਿਆ ਹੈ, ਅਤੇ ਨਾਲ ਇਹਨੂੰ ਬਣਾਉਣ ਵਿੱਚ ਮੇਰੇ ਛੋਟੇ ਬ੍ਰਦਰ ਗੁਰਭੇਜ ਸਿੰਘ ਨੇ ਵੀ ਹੈਲਪ ਕੀਤੀ ਹੈ। ਅਤੇ ਇਹਦੇ ਉੱਪਰ ਮੈਂ ਬਣਾਇਆ ਹੋਇਆ ਵਾ ਇੱਕ ਟਰੈਕਟਰ, ਪੰਜਾਬ ਅਤੇ ਆਪਣੇ ਪੰਜਾਬੀ ਸੱਭਿਆਚਾਰ ਜਿਵੇਂ ਕਿ ਕਣਕ ਦੇ ਸਿੱਟੇ, ਅਤੇ ਉੱਪਰ ਲਿਖਿਆ ਵੀ ਸਪੋਰਟ ਆਰ ਫਾਰਮਰਸ। ਇਹਨੂੰ ਆਪਾਂ ਇੱਥੇ ਡਾਵਾਂਗੇ, ਹਜੇ ਫਿਲਹਾਲ ਤਾਂ ਕੋਈ ਕਨਵੈਂਸ ਨਹੀਂ ਹੈਗੀ, ਜੇ ਹੋ ਸਕਿਆ ਤਾਂ ਆਪਾਂ ਇਹਨੂੰ ਉੱਥੇ ਬਾਰਡਰ 'ਤੇ ਵੀ ਲੈ ਕੇ ਜਾਵਾਂਗੇ, ਅਤੇ ਉੱਥੇ ਜਾ ਕੇ ਵੀ ਇਹਨੂੰ ਬਹੁਤ ਵਧੀਆ ਡਾਵਾਂਗੇ। ਇਹ ਲੜਾਈ ਜਿਹੜੀ ਹੈ ਜ਼ਮੀਨਾਂ ਵਾਲਿਆਂ ਦੀ ਹੈ ਜਾਂ ਤੁਹਾਡੀ ਜਿਹੜੀ ਜ਼ਮੀਨ ਹੈ? ਇਹ ਮੇਰੀ, ਸਾਡੀ ਤਾਂ ਕੋਈ ਜ਼ਮੀਨ ਨਹੀਂ ਹੈਗੀ, ਅਸੀਂ ਕਿਰਾਏ ਦੇ ਮਕਾਨ 'ਤੇ ਰਹਿੰਦੇ ਹਾਂ, ਪਰ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ, ਅਤੇ ਇਸੇ ਕਰਕੇ ਮੈਂ ਗੁੱਡਾ ਬਣਾਇਆ ਹੈ। ਕੀ ਅਪੀਲ ਲਾਉਣੀ ਚਾਹੁੰਦੇ ਹੋ? ਮੈਂ ਅਪੀਲ ਇਹੋ ਹੀ ਲਾਉਣਾ ਚਾਹਾਂਗਾ ਜਿਵੇਂ ਕਿ ਮੰਨ ਲਓ ਸਾਡੇ ਲਾਗੇ ਕੋਈ ਚੱਲਦਾ ਜਾਂ ਟਰੈਕਟਰ ਰੱਲੀ ਜਾਂਦੀ, ਕਿਉਂਕਿ ਤੁਹਾਨੂੰ ਪਤਾ ਹੈ ਐਡਾ ਵੱਡਾ ਗੁੱਡਾ ਹੈ, ਇਹਨੂੰ ਖੜਨਾ ਬਹੁਤ ਸੌਖਾ ਕੰਮ ਤਾਂ ਹੈ ਨਹੀਂ, ਇਸ ਕਰਕੇ ਇਹਨੂੰ ਉੱਥੇ ਖੜਾਂਗੇ, ਅਤੇ ਉੱਥੇ ਜਾ ਕੇ ਇਹਨੂੰ ਡਾਵਾਂਗੇ। ਗੁੱਡਾ ਰੈਡੀ ਕੀਤਾ ਜੇ, ਇੱਕ 10 ਫੁੱਟ ਲੰਬਾ 7 ਫੁੱਟ ਚੌੜਾ ਬ੍ਰਾਜ਼ੀਲੀਅਨ ਗੁੱਡਾ। ਇਹਦੇ ਉੱਪਰ ਮੈਂ ਕਿਸਾਨਾਂ ਦੇ ਹੱਕ ਵਿੱਚ ਇੱਕ ਟਰੈਕਟਰ ਬਣਾਇਆ ਹੋਇਆ ਹੈ ਅਤੇ ਸਾਈਡਾਂ 'ਤੇ 2 ਕਣਕ ਦੇ ਸਿੱਟੇ ਬਣਾਏ ਹੋਏ ਆ ਅਤੇ ਉੱਪਰ ਲਿਖਿਆ ਹੋਇਆ ਵੀ ਸਪੋਰਟ ਆਰ ਫਾਰਮਰਸ। ਜਿਵੇਂ ਛੋਟੀ ਜਿਹੀ ਪਤੰਗ ਕਿੱਡੇ ਵੱਡੇ ਡਰੋਨ ਨੂੰ ਸੁੱਟ ਸਕਦੀ, ਅਤੇ ਇੱਕ ਵੱਡਾ ਗੁੱਡਾ ਤੁਸੀਂ ਆਪੇ ਹਿਸਾਬ ਲਾਓ ਕਿੰਨੇ ਡਰੋਨਾਂ ਨੂੰ ਸੁੱਟ ਸਕਦਾ ਹੈ। ਇਹਨੂੰ ਬਣਾਉਣ ਲੱਗੇ ਮੈਨੂੰ ਘੱਟੋ ਘੱਟ 3 ਦਿਨ ਦਾ ਸਮਾਂ ਲੱਗ ਗਿਆ ਹੈ। ਸਾਡੀ ਤਾਂ ਕੋਈ ਜ਼ਮੀਨ ਨਹੀਂ ਹੈਗੀ, ਅਸੀਂ ਕਿਰਾਏ ਦੇ ਮਕਾਨ 'ਤੇ ਰਹਿੰਦੇ ਹਾਂ, ਪਰ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ, ਅਤੇ ਇਸੇ ਕਰਕੇ ਮੈਂ ਗੁੱਡਾ ਬਣਾਇਆ ਹੈ।